स्वागत देश विदेश विच बैठे दर्शकों का स्वागत करते हैं उन्होंने अपने प्रोग्राम गल्लां ते गीत दे विच मैं मेघा ते मैं हाँ देव कपूर और असी वादा निभावांगे जरूर जी। मेघा जी रंग बिरंगी इस जिंदगी दे जी बहुत सोहने सोहने रंग एक सोहना रंग बचपन का एक सोहना रंग उम्र जवानी का और इस वक्त हुंदा है थोड़ी जागरूकता का थोड़ी सावधानी का बिल्कुल ठीक गल है वक्त हुंदा सावधानी का जवानी का वो वेला जदो जोश पूरा होंदा है पर इस जोश दे विच होश संभालना भी जरूरी होंदा दे जी बिल्कुल और जदों गल हुंदी है जोश ते होश दी तां नौजवान दे विच जोश भी हुंदा है होश भी हुंदा है उसारू सोच भी हुंदी है कुछ करन दा जज्बा भी हुंदा है बहुत सारे सुपने हुंदे है जिसनू साकार करन लई नौजवान तैयार बर तैयार हुंदे ने बिल्कुल ते इना सपनियां दी जिहड़ी उडारी है इस वल जाण लई नौजवान पीढ़ी वल्लों बहुत मेहनत भी कीती जांदी है पर इह भी किते ना किते बदकिस्मती रहिंदी है कि गुमराह होके या मजबूरी करके या किसी कारण करके नौजवान पीढ़ी कई बार नशे च पै जाती है जी बिल्कुल और ये बड़ी ही दुखदायक गल है कि अज के समय के कुछ साढ़े नौजवान साथी जोड़े है वह नशिया के वल जाके अपनी जिंदगी तबाह कर रहे हैं और ना सिर्फ अपनी जिंदगी तबाह कर रहे हैं बल्कि अपने परिवार को भी खराब कर रहे हैं सो असी इस नशे के दलदल तो बाहर निकलीए अपने हुनर को पहचानीए सकारात्मक सोच रखते हुए अपने जोड़े काम है मुकम्मल तौर पर पूरे करिए और मेघा जी अज का साडा गल्लां ते गीत का विशा भी जोड़ा वो नौजवानों के नाल जुड़ता है सीधे तौर पर संबंधित है नौजवान वीरां दे नाल जी अज दा साडा विषय है जी नशा ते नौजवान पीढ़ी जी बिल्कुल और इस विषय दे बाबत जे तुसी कोई सवाल करना है साडे नाल जुड़ना है तां स्क्रीन ते साडे नंबर दिते हुए ने 081-281-4261-281-4264 मिला के तुसी वी राबता साडे नाल कायम कर सकदे हो ते माहिर मेहमान जिहड़े ने हर वार जिवें कि तुसी जानदे हो इस प्रोग्राम दा हिस्सा बनदे ने अज दे साडे माहिर मेहमान नौजवान अध्यापक ने साहित्यकार ने चार किताबां इन्हां दीआं छप चुकियां ने और समाज सेवक भी ने बहुत बहुत इन्हों का स्टूडियो के स्वागत करते हैं श्री सुखदेव सिंह जी खास तौर पर स्टूडियो के आए ने इस विषय पर गलबात करांगे तो सब तो पहला सवाल सुखदेव जी यही बनता है कि जिस तरह से हमने गल की कि नौजवानी जदों आती है उस वेले पूरा जोश होंदा ते होश जिहड़ा है इस जोश के कई बार गुआच जाता है गुमराह हो जाते हैं नौजवान तो नशियां वल तुर पैंदे ने क्यों होंदा इस तरह देखो जी जिहड़ा नशा है जदों इंसान है ओदे कई सुपने है जदों पढ़ लिख रहा है ओदे हजारां सुपने है और समाज नाल जिहड़ा है उन्ने किस तरह उस समाज दे विच विचरना है एक सुपना है किस तरह उसने एक उच्चे अहुदे नूं प्राप्त करना है और उस उच्चे अहुदे नूं प्राप्त करके किस तरह उन्ने समाज की सेवा करनी है अपने पेरेंट्स की सेवा करनी है और अपनी जिंदगी नूं जिहड़ा है ਉਹ ਤਰਸਯੋਗ ਤੋਂ ਸੁਖਾਲਾ ਬਣਾਉਣਾ ਹੈ ਉਹ ਇੱਕ ਉਹਦੀ ਜਿਹੜੀ ਸੋਚ ਹੈ ਉਹ ਇਹਦੀ ਇੱਛਾ ਹੈ ਉਹ ਉਸ ਨੂੰ ਲੈ ਕੇ ਤੁਰਦਾ ਹੈ ਜੀ ਬਦਕਿਸਮਤੀ ਨਾਲ ਜਦੋਂ ਕਿਤੇ ਉਹ ਇੱਛਾ ਜਿਹੜੀ ਉਹਦੀ ਨਹੀਂ ਪੂਰੀ ਹੁੰਦੀ ਤੇ ਉਦੋਂ ਫਿਰ ਉਹ ਇੱਕ ਡਿਪਰੈਸ਼ਨ ਦੇ ਵਿੱਚ ਆਉਂਦਾ ਇੱਕ ਤਣਾਓ ਹੈ ਜਿਹੜਾ ਉਹਦੇ ਮਨ ਦੇ ਵਿੱਚ ਆਉਂਦਾ ਹੈ ਔਰ ਉਸ ਤਣਾਓ ਨੂੰ ਦੂਰ ਕਰਨ ਵਾਸਤੇ ਉਸ ਤਣਾਓ ਤੋਂ ਛੁਟਕਾਰਾ ਪਾਉਣ ਵਾਸਤੇ ਉਹ ਦੇਵ ਜੀ ਕਿਸੇ ਨਸ਼ੇ ਦਾ ਨਸ਼ੀਲੀ ਚੀਜ਼ ਦਾ ਜਿਹੜਾ ਸਹਾਰਾ ਲੈ ਕੇ ਆਪਣੇ ਆਪ ਨੂੰ ਉਸ ਟੈਨਸ਼ਨ ਦੇ ਵਿੱਚੋਂ ਔਰ ਆਪਣੇ ਡਿਪਰੈਸ਼ਨ ਹੈ ਜਿਹੜਾ ਉਹਦੇ ਵਿੱਚੋਂ ਕੱਢਣ ਦੀ ਕੋਸ਼ਿਸ਼ ਕਰਦਾ ਔਰ ਉਹ ਉਸ ਵੱਲ ਝੁਕਦਾ ਝੁਕ ਜਾਂਦਾ ਜੀ ਮੇਗਾ ਜੀ ਮੈਂ ਅੱਜ ਦਾ ਨੌਜਵਾਨ ਹਾਂ ਮੇਰੇ ਬਹੁਤ ਸੁਪਨੇ ਹੈ ਮੈਂ ਜ਼ਿੰਦਗੀ ਦੇ ਵਿੱਚ ਕੁਝ ਕਰਨਾ ਹੈ ਅੱਗੇ ਵਧਣਾ ਹੈ ਆਪਣੇ ਪਰਿਵਾਰ ਆਪਣੇ ਸਮਾਜ ਆਪਣੇ ਦੇਸ਼ ਦਾ ਨਾਮ ਰੋਸ਼ਨ ਕਰਨਾ ਬਹੁਤ ਖੂਬ ਔਰ ਜੇ ਮੇਰੇ ਅੰਦਰ ਇਹ ਜਜ਼ਬਾ ਹੈ ਜੇ ਮੇਰੀ ਸੋਚ ਉਸਾਰੂ ਹੈ ਤਾਂ ਮੈਂ ਕਦੇ ਵੀ ਆਪਣੇ ਰਾਹ ਤੋਂ ਭਟਕੂੰਗਾ ਨਹੀਂ ਬਿਲਕੁਲ ਜੀ ਸੁਖਦੇਵ ਜੀ ਤੁਸੀਂ ਗੱਲ ਕੀਤੀ ਕਿ ਨੌਜਵਾਨ ਕਿਉਂ ਜਾਂਦੇ ਨੇ ਤੁਸੀਂ ਰੀਜ਼ਨ ਦੱਸਿਆ ਕਾਰਨ ਦੱਸਿਆ ਜੀ ਅਸੀਂ ਜਾਣਨਾ ਚਾਹਾਂਗੇ ਕਿ ਇਹ ਨਸ਼ੇ ਜਿਹੜਾ ਨਸ਼ਾ ਨਾ ਮੁਰਾਦ ਬਿਮਾਰੀ ਹੈ ਇਹ ਦਰਅਸਲ ਹੈ ਕੀ ਦੇਵ ਜੀ ਜਿਹੜਾ ਜਦੋਂ ਕੋਈ ਤੰਦਰੁਸਤ ਇਨਸਾਨ ਕਿਸੇ ਡਿਪਰੈਸ਼ਨ ਦੇ ਵਿੱਚ ਆ ਕੇ ਕਿਸੇ ਨਸ਼ੀਲੀ ਵਸਤੂ ਦਾ ਸਹਾਰਾ ਲੈ ਕੇ ਆਪਣੇ ਹੋਸ਼ ਹਵਾ ਜਿਹੜੀ ਉਹ ਗਵਾ ਦਿੰਦਾ ਹੈ ਜਿਹਦੇ ਵਿੱਚ ਉਸਨੂੰ ਨਾ ਪੇਰੈਂਟਸ ਦੀ ਪਰਖ ਰਹਿੰਦੀ ਹੈ ਨਾ ਆਪਣੇ ਦੋਸਤ ਮਿੱਤਰ ਦੀ ਨਾ ਕਿਸੇ ਰਿਸ਼ਤੇਦਾਰ ਦੀ ਪਰਖ ਰਹਿੰਦੀ ਹੈ ਔਰ ਨਾ ਹੀ ਜਿਹੜਾ ਆਪਣਾ ਮੇਨ ਜਿਹੜਾ ਕੈਰੀਅਰ ਹੈ ਜਿਹੜਾ ਮੇਨ ਜਿਹੜਾ ਉਹਦਾ ਗੋਲ ਹੈ ਜਿਸ ਨੂੰ ਉਸਨੇ ਅਚੀਵ ਕਰਨਾ ਵਾ ਉਹਦੀ ਜਦੋਂ ਟੈਨਸ਼ਨ ਮਤਲਬ ਉਹ ਨਹੀਂ ਲੈਂਦਾ ਔਰ ਇੱਕ ਡਾਵਾਡੋਲ ਸਥਿਤੀ ਦੇ ਵਿੱਚ ਹੋ ਜਾਂਦਾ ਹੈ ਔਰ ਆਪਾਂ ਉਸਨੂੰ ਕਹਿ ਸਕਦੇ ਹਾਂ ਵੀ ਇਸਨੇ ਨਸ਼ੇ ਦਾ ਸਹਾਰਾ ਲਿਆ ਹੋਇਆ ਔਰ ਇੱਕ ਨਸ਼ੇ ਦਾ ਆਦੀ ਹੈ ਜੀ
ਤੇ ਗੱਲ ਇਹ ਕਰੀਏ ਕਿ ਨਸ਼ਿਆਂ ਦੀ ਜਿਹੜੀ ਸ਼ੁਰੂਆਤ ਹੈ, ਨੌਜਵਾਨ ਪੀੜ੍ਹੀ ਫਸਦੀ ਕਿੱਦਾਂ ਹੈ, ਸ਼ੁਰੂਆਤ ਕਿੱਥੋਂ ਹੁੰਦੀ ਹੈ? ਕਿਉਂਕਿ ਜਦੋਂ ਤੱਕ ਉਹਨੇ ਨਸ਼ਾ ਨਹੀਂ ਲਿੱਤਾ ਜਾਂ ਨਸ਼ੇ ਬਾਰੇ ਉਹ ਨਹੀਂ ਜਾਣਦਾ, ਉਦੋਂ ਤੱਕ ਉਹ ਪੂਰੀ ਤਰ੍ਹਾਂ ਆਪਣੇ ਬਾਰੇ ਸੋਚ ਸਕਦਾ, ਆਪਣੇ ਭੱਲੇ ਬਾਰੇ, ਆਪਣੇ ਬੁਰੇ ਬਾਰੇ ਉਹ ਸੋਚ ਸਕਦਾ। ਪਰ ਜਦੋਂ ਸ਼ੁਰੂਆਤ ਹੋ ਜਾਂਦੀ ਹੈ ਤੇ ਉਹ ਦਲਦਲ ਦੇ ਵਿੱਚ ਫਸ ਜਾਂਦਾ। ਤੇ ਗੱਲ ਇਹ ਕਰੀਏ ਕਿ ਸ਼ੁਰੂਆਤ ਹੀ ਕਿਉਂ ਹੁੰਦੀ ਹੈ ਤੇ ਕਿੱਥੋਂ ਹੁੰਦੀ ਹੈ? ਮੇਘਾ ਜੀ, ਬਹੁਤ ਵਧੀਆ ਤੁਸੀਂ ਸਵਾਲ ਜਿਹੜਾ ਕੀਤਾ ਜੀ। ਜਿਹੜਾ ਬੱਚੇ ਦਾ ਪਹਿਲਾ ਸਕੂਲ ਹੁੰਦਾ ਜੀ, ਉਹ ਬੱਚੇ ਦਾ ਘਰ ਹੁੰਦਾ, ਬੱਚੇ ਦਾ ਪਰਿਵਾਰ ਹੁੰਦਾ, ਜਿਹਦੇ ਵਿੱਚ ਉਹਦਾ ਚਾਚਾ ਹੈ, ਉਹਦਾ ਉਹਦੀ ਮੰਮੀ ਹੈ, ਉਹਦਾ ਡੈਡੀ ਹੈ, ਉਹਦੇ ਭੈਣ ਭਰਾ ਹੈ। ਔਰ ਬੱਚੇ ਦਾ ਪਹਿਲਾ ਸਕੂਲ ਅਤੇ ਪਹਿਲਾ ਰੋਲ ਮਾਡਲ ਜਿਹੜਾ ਉਹ ਫੈਮਿਲੀ ਹੈ। ਔਰ ਉਸ ਫੈਮਿਲੀ ਦਾ ਇਹ ਚੀਜ਼ ਦਾ ਜਿਹੜਾ ਹੈ ਬਹੁਤ ਵੱਡਾ ਰੋਲ ਹੈ ਇਸ ਵਿੱਚ, ਕਿ ਉਹ ਬੱਚੇ ਨੂੰ ਇਸ ਤਰ੍ਹਾਂ ਦਾ ਮਾੜੀਆਂ ਜਿਹੜੀਆਂ ਕੁਰੀਤੀਆਂ, ਜਿਵੇਂ ਆਪਾਂ ਨਸ਼ੇ ਬਾਰੇ ਗੱਲ ਕਰ ਰਹੇ ਹਾਂ, ਇਹਨਾਂ ਤੋਂ ਸਾਵਧਾਨ ਰੱਖੇ ਔਰ ਇਸ ਤਰ੍ਹਾਂ ਦੀ ਸਿੱਖਿਆ ਦੇਵੇ ਕਿ ਬੱਚੇ ਦਾ ਜਿਹੜਾ ਪਹਿਲਾ ਸਕੂਲ ਹੈ ਉਹਦੇ ਵਿੱਚ ਕੋਈ ਵੀ ਇਸ ਤਰ੍ਹਾਂ ਦੀ ਤਰੁੱਟੀ ਨਾ ਹੋਵੇ ਜਿਹੜੀ ਬੱਚੇ ਨੂੰ ਅੱਗੇ ਜਾ ਕੇ ਨਸ਼ਿਆਂ ਦੇ ਵਿੱਚ ਫਸਾਵੇ, ਮਾੜੀ ਸੰਗਤ ਦੇ ਵਿੱਚ ਫਸਾਵੇ, ਜਿਹਦਾ ਹਰਜਾਨਾ ਜਿੱਥੇ ਬੱਚਾ ਪਹਿਲਾਂ ਪੜ੍ਹਿਆ ਉਸ ਸਕੂਲ ਨੂੰ ਭੁਗਤਣਾ ਪਵੇ। ਜੀ ਜੀ, ਪਹਿਲਾ ਜਿਹੜਾ ਪਰਿਵਾਰ ਹੈ ਉਹਦਾ ਜਿਹੜਾ ਸਕੂਲ। ਜੀ ਮੇਘਾ ਜੀ, ਅੱਜ ਕੱਲ੍ਹ ਵੈਸੇ ਤੁਸੀਂ ਗੱਲ ਨੋਟ ਕੀਤੀ ਹੈ, ਇਹਨਾਂ ਨੇ ਗੱਲ ਕੀਤੀ ਰੋਲ ਮਾਡਲ ਦੀ। ਰੋਲ ਮਾਡਲ ਦੀ ਗੱਲ ਕਰੀਏ ਤਾਂ ਅਕਸਰ ਅਸੀਂ ਆਪਣੇ ਘਰਾਂ ਦੇ ਵਿੱਚ ਦੇਖਦੇ ਹਾਂ ਕਿ ਸਾਡੇ ਸਾਹਮਣੇ, ਜਿਵੇਂ ਤੁਸੀਂ ਮਾਂ ਬਾਪ ਦੀ ਗੱਲ ਕਰ ਰਹੇ ਹੋ, ਚਾਚੇ ਦੀ ਗੱਲ ਕਰ ਰਹੇ ਹੋ, ਉਹ ਸਾਡੇ ਸਾਹਮਣੇ ਬੱਚਿਆਂ ਦੇ ਸਾਹਮਣੇ ਕੁਝ ਇਸ ਤਰ੍ਹਾਂ ਦੀਆਂ ਹਰਕਤਾਂ ਹੁੰਦੀਆਂ ਕਿ ਉਹਨਾਂ ਦੇ ਸਾਹਮਣੇ ਕੋਈ ਸਿਗਰਟ ਪੀ ਰਿਹਾ ਜਾਂ ਕੋਈ ਕਿਸੇ ਚੀਜ਼ ਦਾ ਸੇਵਨ ਕਰ ਰਿਹਾ, ਐਸੇ ਪਦਾਰਥ ਦਾ ਸੇਵਨ ਕਰ ਰਿਹਾ ਜਿਸ ਦਾ ਦੁਸ਼ਪ੍ਰਭਾਵ, ਮਾੜਾ ਪ੍ਰਭਾਵ ਸਿੱਧੇ ਤੌਰ 'ਤੇ ਬੱਚੇ ਦੀ ਮਾਨਸਿਕਤਾ 'ਤੇ ਪੈਂਦਾ। ਔਰ ਬੱਚਾ ਇੱਕ ਚੰਚਲ ਹੈ, ਇੱਕ ਕੋਰਾ ਕਾਗਜ਼ ਹੈ, ਇੱਕ ਸਲੇਟ ਹੈ ਜਿਹਦੇ ਉੱਪਰ ਅਸੀਂ ਕੁਛ ਵੀ ਲਿਖ ਸਕਦੇ ਹਾਂ, ਜਿਸ ਵੱਲ ਉਸਨੇ ਤੋਰਾਂਗੇ ਉਸੇ ਵੱਲ ਉਸਨੇ ਜਾਣਾ। ਸੋ ਕਿਉਂ ਨਾ ਅਸੀਂ ਉਸਨੂੰ ਚੰਗੇ ਕੰਮਾਂ ਨਾਲ ਜੋੜੀਏ? ਇਸ ਦੇ ਨਾਲ ਹੀ ਜੁੜਦਾ ਮੇਰਾ ਇਹ ਸਵਾਲ ਹੈ ਕਿ ਜ਼ਿੰਮੇਵਾਰੀ ਕਿਹਦੀ ਸਮਝਦੇ ਹੋ? ਸਭ ਤੋਂ ਵੱਡਾ ਜ਼ਿੰਮੇਵਾਰ ਕੌਣ, ਕਿਸ ਨੂੰ ਮੰਨਦੇ ਹੋ ਜ਼ਿੰਮੇਵਾਰ? ਓਬਵੀਅਸਲੀ ਗੱਲ ਹੈ ਦੇਵ ਜੀ, ਜਿਹੜਾ ਤੁਸੀਂ ਬੜੀ ਵਧੀਆ ਗੱਲ ਕੀਤੀ ਵੀ ਬੱਚਾ ਜਦੋਂ ਤੁਸੀਂ ਜਿਵੇਂ ਬੋਲੋਗੇ ਉਸ ਤਰ੍ਹਾਂ ਬੋਲੇਗਾ, ਪਰਿਵਾਰ ਦੇ ਵਿੱਚ ਜਿਵੇਂ ਤੁਸੀਂ ਕੰਮ ਕਰੋਗੇ ਉਸ ਤਰ੍ਹਾਂ ਹੀ ਬੱਚਾ ਉਹ ਕੰਮ ਕਰੇਗਾ ਔਰ ਤੁਹਾਨੂੰ ਉਹ ਫੋਲੋ ਅਪ ਕਰੇਗਾ ਉਸ ਚੀਜ਼ ਨੂੰ। ਤੁਰਨਾ ਵੀ ਉਹਨੂੰ ਪੇਰੈਂਟਸ ਨੇ ਸਿਖਾਇਆ ਹੈ, ਉਹਨੂੰ ਬੋਲਣਾ ਵੀ ਪੇਰੈਂਟਸ ਨੇ ਸਿਖਾਇਆ ਹੈ। ਔਰ ਜਦੋਂ ਇੱਕ ਬਾਪ ਜਾਂ ਘਰ ਦੇ ਵਿੱਚ ਕੋਈ ਇਨਸਾਨ ਉਹਦੇ ਸਾਹਮਣੇ ਕੋਈ ਸਿਰਗਟ ਦਾ ਸੇਵਨ ਕਰਦਾ ਹੈ ਜਾਂ ਕੋਈ ਮਤਲਬ ਦਾਰੂ ਦਾ ਸੇਵਨ ਕਰਦਾ ਹੈ, ਨਸ਼ੇ ਦਾ ਸੇਵਨ ਕਰਦਾ ਹੈ, ਤਾਂ ਇੱਕ ਬੱਚੇ ਦੇ ਮਨ ਦੇ ਵਿੱਚ ਕਨਸੈਪਟ, ਕਿਉਂਕਿ ਬੱਚੇ ਦੀ ਜਿਹੜੀ ਤੀਵਰ ਸ਼ਕਤੀ ਬਹੁਤ ਹੁੰਦੀ ਫੋਲੋਅਪ ਕਰਨ ਦੀ ਜੀ, ਔਰ ਬੱਚਾ ਉਸ ਚੀਜ਼ ਨੂੰ ਬੜੀ ਜਲਦੀ ਹੀ ਫੋਲੋਅਪ ਕਰ ਜਾਂਦਾ ਹੈ ਕਿ ਮੈਂ ਜਿਹੜਾ ਮੇਰਾ ਬਾਪ ਹੈ ਜਿਹੜਾ ਇਸ ਤਰ੍ਹਾਂ ਕਰ ਰਿਹਾ, ਜਿਹੜੇ ਮੇਰੇ ਵੱਡੇ ਹੈ ਉਹ ਇਸ ਤਰ੍ਹਾਂ ਕਰ ਰਿਹਾ, ਹੋ ਸਕਦਾ ਇਹਦਾ ਕੋਈ ਲਾਭ ਹੋਵੇ, ਔਰ ਉਹ ਬੱਚਾ ਉਸੇ ਤਰ੍ਹਾਂ ਹੀ ਫਿਰ ਉਹ ਕਰਨ ਦੀ ਕੋਸ਼ਿਸ਼ ਕਰਦਾ। ਹਾਂਜੀ, ਉਸ ਵਿੱਚ ਸਾਨੂੰ ਜਿਹੜਾ ਮੇਨ ਹੈ ਸਾਡੇ ਪੇਰੈਂਟਸ ਦਾ, ਸਾਡੇ ਪਰਿਵਾਰ ਦਾ ਫਰਜ਼ ਬਣਦਾ ਹੈ ਕਿ ਉਹ ਜਿਹੜੀਆਂ ਹਰਕਤਾਂ ਇਸ ਤਰ੍ਹਾਂ ਦੀਆਂ ਹੈ ਜਿਹੜੀਆਂ ਘਰ ਦੇ ਵਿੱਚ ਹੈ ਉਹ ਬੱਚੇ ਦੇ ਸਾਹਮਣੇ ਨਾ ਕੀਤੀਆਂ ਜਾਣ, ਤਾਂ ਜੋ ਬੱਚਾ ਉਹਨੂੰ ਫੋਲੋਅਪ ਕਰਕੇ ਅੱਗੇ ਉਹਨਾਂ 'ਤੇ ਨਾ ਤੁਰੇ। ਬਿਲਕੁਲ ਸਹੀ ਗੱਲ ਹੈ, ਪਰ ਇਹ ਗੱਲ ਇਹ ਕਿ ਜੇ ਬੱਚਾ, ਜਿਸ ਤਰ੍ਹਾਂ ਅਸੀਂ ਗੱਲ ਕਰ ਰਹੇ ਹਾਂ ਕਿ ਕੁਛ ਹਾਲਾਤਾਂ ਕਰਕੇ ਨਸ਼ਿਆਂ ਦੇ ਦਲਦਲ ਦੇ ਵਿੱਚ ਉਹ ਫਸ ਜਾਂਦਾ ਹੈ, ਉਸ ਤੋਂ ਬਾਅਦ ਜਿਹੜਾ ਅਸਰ ਦੀ ਗੱਲ ਕੀਤੀ, ਗੱਲਬਾਤ ਇਸ ਤਰ੍ਹਾਂ ਕਰਦੇ ਰਹਾਂਗੇ। ਇੱਕ ਦਰਸ਼ਕ ਪਹਿਲੇ ਤੁਹਾਡੇ ਨਾਲ ਗੱਲ ਕਰਨਾ ਚਾਹੁੰਦੇ ਨੇ। ਹੈਲੋ, ਸਤਨਾਮ ਸਿੰਘ ਜੀ ਫਿਰੋਜ਼ਪੁਰ ਤੋਂ ਸਾਨੂੰ ਫੋਨ ਕਾਲ ਕਰ ਰਹੇ ਨੇ, ਬਹੁਤ ਬਹੁਤ ਸਵਾਗਤ ਕਰਦੇ ਹਾਂ ਤੁਹਾਡਾ। ਹੈਲੋ, ਹੈਲੋ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਪ੍ਰੋਗਰਾਮ ਗੱਲਾਂ ਤੇ ਗੀਤ ਦੇ ਵਿੱਚ। ਸਤਿ ਸ਼੍ਰੀ ਅਕਾਲ ਸਰ, ਸਤਿ ਸ਼੍ਰੀ ਅਕਾਲ ਜੀ। ਹਾਂਜੀ ਹਾਂਜੀ ਮੈਮ, ਜਿਸ ਤਰ੍ਹਾਂ ਕਿ ਆਪਾਂ ਜੀ ਜੀ ਆਪਣਾ ਸਵਾਲ ਰੱਖੋ ਜੀ। ਹਾਂਜੀ ਹਾਂਜੀ ਮੈਮ, ਜਿਸ ਤਰ੍ਹਾਂ ਕਿ ਤੁਸੀਂ ਨਸ਼ੇ ਦੀ ਗੱਲ ਕਰ ਰਹੇ ਸੀਗੇ ਜੀ, ਹੈਲੋ ਜੀ ਜੀ ਆਪਣਾ ਸਵਾਲ ਰੱਖੋ ਜੀ। ਹਾਂਜੀ ਹਾਂਜੀ ਮੈਮ, ਜਿਸ ਤਰ੍ਹਾਂ ਤੁਸੀਂ ਨਸ਼ੇ ਦੀ ਗੱਲ ਕਰ ਰਹੇ ਸੀ ਸਰ, ਨਸ਼ੇ ਨੂੰ ਮਤਲਬ ਜਿਹੜੀ ਹੁੰਗਾਰਾ ਦੇਣ ਵਾਲਾ ਮੇਨ ਜਾਂ ਤਾਂ ਕਲਾਕਾਰੀ ਕਹਿ ਸਕਦੇ ਹਾਂ ਆਪਾਂ, ਤੇ ਜਾਂ ਅੱਜ ਕੱਲ੍ਹ ਸਰ ਆਪਣੇ ਆਪਣੇ ਨੇਤਾ ਲੋਕ ਨੇ ਜੀ ਜੀ। ਟੈਲੀਵਿਜ਼ਨ ਦੀ ਆਵਾਜ਼ ਤੁਸੀਂ ਕਿਰਪਾ ਕਰਕੇ ਬੰਦ ਕਰ ਦਿਓ ਤੇ ਫੋਨ ਰਾਹੀਂ ਸਾਡੇ ਨਾਲ ਗੱਲ ਕਰੋ ਜੀ। ਮੈਨੂੰ ਲੱਗਦਾ ਮੇਘਾ ਜੀ ਜਿਹੜਾ ਰਾਬਤਾ ਹੈ ਜਿਹੜਾ ਉਹ ਟੁੱਟ ਗਿਆ ਇਹਨਾਂ ਦੇ ਨਾਲ। ਸੋ ਇਹਨਾਂ ਦਾ ਸਵਾਲ ਜਿਹੜਾ ਵਾਜਿਬ ਤੌਰ 'ਤੇ ਇਹੀ ਸੀ ਕਿ ਅੱਜ ਦਾ ਜੋ ਸਮਾਜ ਹੈ, ਜੋ ਆਲੇ ਦੁਆਲੇ ਗਤੀਵਿਧੀਆਂ ਚੱਲ ਰਹੀਆਂ, ਹਾਂਜੀ ਬੜੀ, ਉਹ ਵੀ ਕਿਤੇ ਨਾ ਕਿਤੇ ਜ਼ਿੰਮੇਦਾਰ ਨੇ। ਹਾਂਜੀ ਹਾਂਜੀ ਬਿਲਕੁਲ ਜੀ, ਉਹ ਦੇ ਦੋ ਪੱਖ ਹੈ, ਇੱਕ ਹੁੰਦਾ ਸੀ ਉਹਦੀ ਰੀਸ ਕਰਨੀ, ਇੱਕ ਹੁੰਦਾ ਸੀ ਉਹਦੀ ਰੀਸ ਨਹੀਂ ਕਰਨੀ। ਰੀਸ ਨਹੀਂ ਕਰਨੀ, ਇੰਡੀਵਿਜੁਅਲ ਤੌਰ 'ਤੇ ਸਾਡੀ ਸੋਚ ਹੈ ਜਿਹੜੀ ਨਿੱਜੀ, ਉਹ ਬਹੁਤ ਵੱਡੀ ਸਾਡੀ ਰੋਲ ਮਾਡਲ ਹੁੰਦੀ ਹੈ ਜੀ। ਸਭ ਤੋਂ ਪਹਿਲਾਂ ਜਿਹੜੀ ਸਾਡੇ ਅੰਦਰ ਦੀ ਜਿਹੜੀ ਸੋਚ ਹੈ ਉਹ ਕੰਮ ਕਰਨੀ ਚਾਹੀਦੀ, ਜਿਵੇਂ ਹੁਣ ਇਹਨਾਂ ਨੇ ਗੱਲ ਕੀਤੀ ਵੀ ਕਲਾਕਾਰ ਹੈ ਜਾਂ ਕੁਛ ਵੀ ਹੈ, ਉਹਦੇ ਵਿੱਚ ਸਾਡੀ ਵੀ ਕੋਈ ਜ਼ਿੰਮੇਵਾਰੀ ਬਣਦੀ। ਹਰੇਕ ਚੀਜ਼ ਨੂੰ ਵੇਖੋ ਔਰ ਉਹਦੇ ਵਿੱਚੋਂ ਚੰਗੇ ਪੱਖ ਜਿਹੜੇ ਉਹ ਕੱਢ ਲਓ, ਮਾੜੇ ਪੱਖਾਂ ਨੂੰ ਛੱਡ ਦਿਓ। ਬਹੁਤ ਸੋਹਣੀ ਗੱਲ, ਠੀਕ ਹੈ ਨਾ ਜੀ।
ਹਰੇਕ ਚੀਜ਼ ਦਾ ਆਨੰਦ ਮਾਣੋ, ਚੰਗੀ ਚੀਜ਼ ਨੂੰ ਫੋਲੋ ਅਪ ਕਰ ਲਓ ਤੇ ਮਾੜਿਆਂ ਨੂੰ ਛੱਡ ਦਿਓ। ਜੇ ਅਸੀਂ ਕੋਈ ਗਾਰ ਕੋਈ ਇਸ ਤਰ੍ਹਾਂ ਦਾ ਹੋ ਰਿਹਾ ਸਮਾਜ ਦੇ ਵਿੱਚ ਤੇ ਸਾਨੂੰ ਆਪਣੀ ਨਿੱਜੀ ਇੰਡੀਵਿਜੁਅਲ ਸੋਚ, ਸਾਡਾ ਜਿਹੜਾ ਨਿਸ਼ਾਨਾ ਹੈ ਅਗਲਾ ਜਿਹਦੇ 'ਤੇ ਅਸੀਂ ਪਹੁੰਚਣਾ ਹੈ, ਫੋਰ ਐਗਜ਼ਾਮਪਲ ਇੱਕ ਬੱਚਾ ਹੈ ਉਹਨੇ ਅੱਗੇ ਆਪਣੇ ਨਿਸ਼ਾਨੇ 'ਤੇ ਪਹੁੰਚਣਾ, ਉਹ ਸਭ ਕੁਝ ਸਮਾਜ ਦੇ ਵਿੱਚ ਵਿਚਰਿਆ ਆਸੇ ਪਾਸੇ ਹੋ ਰਿਹਾ, ਠੀਕ ਹੈ, ਉਹ ਇਕੱਲਾ ਨਹੀਂ ਇਸ ਨੂੰ ਰੋਕ ਸਕਦਾ ਔਰ ਉਹਦੇ ਫਰਜ਼ ਬਣਦਾ ਹੈ ਇੱਕ ਐਜੂਕੇਟਡ ਹੋਣ 'ਤੇ। ਇੱਕ ਸਮਾਜ ਦੇ ਵਿੱਚ ਇੱਕ ਇਨਸਾਨ ਹੈ, ਉਹ ਇਨਸਾਨ ਦੇ ਨਾਂ 'ਤੇ ਆਪਦਾ ਨਿੱਜੀ ਇੰਡੀਵਿਜੁਅਲ ਫਰਜ਼ ਹੈ ਸਾਡਾ ਵੀ ਅਸੀਂ ਉਸ ਪੱਖ ਨੂੰ ਨਾ ਵੇਖੀਏ ਜਿਹੜਾ ਪੱਖ ਮਾੜਾ ਹੈ, ਜਿਹੜਾ ਸਾਡੇ ਅੱਗੇ ਤਰੱਕੀ ਦੇ ਵਿੱਚ ਰੁਕਾਵਟ ਆਏਗਾ, ਜਿਹੜਾ ਸਾਨੂੰ ਅੱਗੇ ਸਾਡੀ ਹਾਲਤ ਤਰਸਯੋਗ ਬਣਾ ਦੇਗਾ, ਉਸ ਚੀਜ਼ ਨੂੰ ਅਸੀਂ ਨਾ ਵੇਖੀਏ, ਉਹਨੂੰ ਛੱਡ ਦਿੱਤਾ ਜਾਵੇ ਔਰ ਜਿਹੜਾ ਚੰਗਾ ਹੈ ਉਹਨੂੰ ਫੋਲੋ ਅਪ ਕਰ ਲਿਆ ਜਾਵੇ। ਤੇ ਓਬਵੀਅਸ ਹੀ ਗੱਲ ਹੈ ਸਮਾਜ ਵਿੱਚ ਬਹੁਤ ਕੁਝ ਹੋ ਰਿਹਾ, ਨਹੀਂ ਸਾਡੇ 'ਤੇ ਅਸਰ ਹੋਏਗਾ ਜੋ ਚੀਜ਼। ਬਿਲਕੁਲ ਬਿਲਕੁਲ ਹਾਂਜੀ, ਪਰ ਇਹ ਵੀ ਗੱਲ ਹੈ ਕਿ ਜਿਹੜੇ ਬੱਚੇ ਨਸ਼ਿਆਂ ਦੇ ਦਲਦਲ ਦੇ ਵਿੱਚ, ਨੌਜਵਾਨ ਪੀੜ੍ਹੀ, ਕੁਝ ਨੌਜਵਾਨ ਜਿਹੜੇ ਫਸ ਚੁੱਕੇ ਨੇ, ਕਿਸ ਤਰ੍ਹਾਂ ਦਾ ਸਰੀਰਕ ਅਸਰ ਉਹਨਾਂ 'ਤੇ ਹੋ ਰਿਹਾ, ਸਰੀਰਕ ਦੇ ਨਾਲ ਨਾਲ ਮਾਨਸਿਕ ਅਸਰ ਕਿਸ ਤਰ੍ਹਾਂ ਹੋ ਰਿਹਾ? ਹਾਂਜੀ ਮੇਘਾ ਜੀ, ਮੈਂਟਲ ਲੈਵਲ 'ਤੇ ਸਰੀਰਕ ਜਿਹੜਾ ਹੈ ਉਹ ਵੀ ਪ੍ਰਭਾਵ ਬਹੁਤ ਪੈਂਦਾ ਔਰ ਜਿਹੜਾ ਮਾਨਸਿਕ ਵੀ ਪ੍ਰਭਾਵ ਪੈਂਦਾ। ਬਿਲਕੁਲ, ਸਰੀਰਕ ਪ੍ਰਭਾਵ ਦੀ ਆਪਾਂ ਪਹਿਲਾਂ ਗੱਲ ਕਰਾਂਗੇ। ਸਰੀਰ ਹੈ ਜਿਹੜਾ ਉਹ ਨਸ਼ੇ ਦਾ ਜਿਹੜਾ ਕਰਨ ਵਾਲਾ ਇਨਸਾਨ ਵਾ ਜੀ, ਉਹ ਇੱਕ ਤਾਂ ਦੁਬਲਾ ਪਤਲਾ ਔਰ ਉਹਦਾ ਸਰੀਰ ਹੈ ਜਿਹੜਾ ਉਹ ਉਹਦੇ 'ਚ ਕੰਮ ਕਰਨ ਦੀ ਸਮਰੱਥਾ ਜਿਹੜੀ ਪਹਿਲੇ ਵਾਲੀ ਹੈ ਉਹ ਖਤਮ ਹੋ ਜਾਂਦੀ ਹੈ ਜੀ, ਔਰ ਆਪਣੇ ਆਪ ਨੂੰ ਥੱਕਿਆ ਥੱਕਿਆ ਮਹਿਸੂਸ ਕਰਦਾ ਔਰ ਕਿਸੇ ਵੀ ਕੰਮ ਨੂੰ ਉਹਦਾ ਸੁਭਾਅ ਜਿਹੜਾ ਉਹ ਚਿੜਚਿੜਾ ਹੋ ਜਾਂਦਾ। ਈਵਨ ਕਿ ਜਿਹੜਾ ਸਾਡੀ ਫੈਮਿਲੀ ਦੇ ਵਿੱਚ ਜਿਹੜਾ ਉਹਦਾ ਵਿਵਹਾਰ ਹੈ, ਜਿਹੜਾ ਗੱਲਬਾਤ ਦਾ ਤਰੀਕਾ ਹੈ, ਉਹ ਵੀ ਬਦਲ ਜਾਂਦਾ ਹੈ ਔਰ ਉਹ ਇੱਕ ਇਕੱਲਾਪਣ ਜਿਹੜਾ ਮਹਿਸੂਸ ਕਰਨਾ ਚਾਹੁੰਦਾ ਔਰ ਇਕੱਲਾ ਹੀ ਰਹਿਣਾ ਚਾਹੁੰਦਾ। ਅਤੇ ਦੂਜਾ ਜਿਹੜਾ ਹੈ ਮਾਨਸਿਕ ਪੱਖ, ਮਾਨਸਿਕ ਪੱਖ ਦਾ ਬਹੁਤ ਵੱਡਾ ਨਸ਼ੇ ਦੇ ਵਿੱਚ ਜਿਹੜਾ ਆਪਾਂ ਕਹਿ ਸਕਦੇ ਦਾ ਰੋਲ ਹੈ, ਇਹਦਾ ਇਹ ਹੈ ਵੀ ਜਦੋਂ ਅਸੀਂ ਮਾਨਸਿਕ ਲੈਵਲ 'ਤੇ ਕਮਜ਼ੋਰ ਹੋਊਗੀ ਅਤੇ ਅਸੀਂ ਸਾਡੀ ਸੋਚ ਖਤਮ ਹੋਊਗੀ, ਜਿਹੜਾ ਸਾਡਾ ਦਿਮਾਗ ਵਾ ਉਹਦੇ 'ਚ ਉਹ ਨਹੀਂ ਆ ਸਕਦੀ ਸੋਚ ਜਿਹੜੀ ਅਸੀਂ ਜਿਹੜੀ ਸੋਚ ਨੂੰ ਅਸੀਂ ਲੈ ਕੇ ਚੱਲੇ ਸੀ, ਔਰ ਜਦੋਂ ਉਹ ਸੋਚ ਹੀ ਖਤਮ ਹੋ ਗਈ, ਜਦੋਂ ਸਾਨੂੰ ਬੁਰੇ ਅਤੇ ਮਾੜੇ ਦਾ ਤੇ ਚੰਗੇ ਦਾ ਭੇਦ ਹੀ ਨਾ ਪਤਾ ਲੱਗਿਆ ਵੀ ਇਹ ਮਾੜਾ ਕੀ ਹੈ ਤੇ ਚੰਗਾ ਕੀ ਹੈ। ਕਹਿਣ ਦਾ ਮਤਲਬ ਇਹ ਹੈ ਕਿ ਨਸ਼ੇ ਦੇ ਵਿੱਚ ਇਨਸਾਨ ਚੂਰੋ ਚੂਰ ਹੋ ਗਿਆ, ਆਪਣੇ ਆਪ ਤੋਂ ਇਸ ਕਦਰ ਦੂਰ ਹੋ ਗਿਆ। ਮੇਘਾ ਜੀ, ਜਿੱਥੇ ਤੱਕ ਸਾਡੀ ਹੁਣ ਤੱਕ ਗੱਲਬਾਤ ਪਹੁੰਚੀ ਹੈ, ਇਸ ਗੱਲਬਾਤ ਦੇ ਵਿੱਚੋਂ ਇੱਕ ਚੀਜ਼ ਤਾਂ ਸਾਫ ਸਾਫ ਨਜ਼ਰ ਆਈ ਹੈ ਕਿ ਮਾਂ ਬਾਪ ਅਤੇ ਸਾਡੇ ਅਧਿਆਪਕ ਦੋ ਸਾਡੇ ਗੁਰੂ, ਔਰ ਕਹਿੰਦੇ ਨੇ ਕਿ ਮਾਂ ਬਾਪ ਦਾ ਸਹਾਰਾ ਹੋਏਗਾ ਤਾਂ ਹੀ ਨਸ਼ਿਆਂ ਤੋਂ ਕਿਨਾਰਾ ਹੋਏਗਾ। ਬਿਲਕੁਲ ਠੀਕ ਗੱਲ ਹੈ, ਕਿਉਂਕਿ ਜਿਸ ਤਰ੍ਹਾਂ ਸਾਡੇ ਜਿਹੜੇ ਐਕਸਪਰਟ ਨੇ ਉਹ ਵੀ ਲਗਾਤਾਰ ਦੱਸ ਰਹੇ ਨੇ ਕਿ ਬੱਚਿਆਂ ਦਾ ਜਿਹੜਾ ਪਹਿਲਾ ਸਕੂਲ ਹੈ ਉਹਦਾ ਘਰ ਹੈ, ਘਰ ਦੇ ਵਿੱਚ ਜਿਸ ਤਰ੍ਹਾਂ ਦਾ ਮਾਹੌਲ ਦੇਖਦਾ ਹੈ ਉਹਦਾ ਅਸਰ ਪੂਰੀ ਤਰ੍ਹਾਂ ਉਹਦੇ 'ਤੇ ਪੈਂਦਾ, ਉੱਥੋਂ ਸਿੱਖਦਾ, ਉਸ ਤੋਂ ਬਾਅਦ ਉਹਨੇ ਸਕੂਲ ਜਾਣਾ ਜਿੱਥੇ ਅਧਿਆਪਕ ਦਾ ਅਸਰ ਉਹਦੇ 'ਤੇ ਪੈਂਦਾ, ਫਿਰ ਸਮਾਜ ਜੀ। ਮੇਘਾ ਜੀ, ਔਰ ਕਿਉਂ ਨਾ ਅਸੀਂ ਜੇ ਨਸ਼ਾ ਕਰਨਾ ਹੀ ਹੈ ਤਾਂ ਅਸੀਂ ਨਸ਼ਾ ਪਰਮਾਤਮਾ ਦੀ ਭਗਤੀ ਦਾ ਕਰੀਏ, ਅਸੀਂ ਨਸ਼ਾ ਚੰਗਾ ਸਾਹਿਤ ਪੜ੍ਹਨ ਦਾ ਕਰੀਏ, ਅਸੀਂ ਨਸ਼ਾ ਕਸਰਤ ਦਾ ਕਰੀਏ, ਅਸੀਂ ਨਸ਼ਾ ਚੰਗੀ ਸੰਗਤ ਦਾ ਕਰੀਏ। ਔਰ ਸੁਖਦੇਵ ਜੀ, ਤੁਸੀਂ ਇੱਕ ਨੌਜਵਾਨ ਅਧਿਆਪਕ ਹੋ, ਨੌਜਵਾਨਾਂ ਦੇ ਵਿੱਚ ਉੱਠਦੇ ਹੋ, ਬੈਠਦੇ ਹੋ, ਉਹਨਾਂ ਨਾਲ ਗੱਲਬਾਤ ਕਰਦੇ ਹੋ, ਉਹਨਾਂ ਨੂੰ ਬਾਰੀਕੀ ਨਾਲ ਓਬਜ਼ਰਵ ਕਰਦੇ ਹੋ, ਉਹਨਾਂ 'ਤੇ ਨਿਗਾਹ ਰੱਖਦੇ ਹੋ, ਉਹਨਾਂ ਦੇ ਵਿੱਚ ਵਿਚਰਦੇ ਹੋ। ਇੱਕ ਨੌਜਵਾਨ ਜਦੋਂ ਨਸ਼ੇ ਦੇ ਇਸ ਦਲਦਲ ਦੇ ਵਿੱਚ ਫਸ ਜਾਂਦਾ ਜਾਂ ਫਸ ਚੁੱਕਿਆ, ਉਸ ਨੂੰ ਵਾਪਸ ਮੋੜ ਲਿਆਉਣਾ, ਸਹੀ ਰਾਹ 'ਤੇ ਤੋਰਨਾ, ਇਹ ਕਿਵੇਂ ਸੰਭਵ ਹੋਏਗਾ? ਤੁਸੀਂ ਕੀ ਸੋਚਦੇ ਹੋ? ਕੋਈ ਉਦਾਹਰਣ ਸਾਡੇ ਸਾਹਮਣੇ ਰੱਖੋ, ਕੋਈ ਐਸੀ ਗੱਲਬਾਤ ਸਾਡੇ ਨਾਲ ਸਾਂਝੀ ਕਰੋ ਜੋ ਬਾਕੀਆਂ ਲਈ ਵੀ ਪ੍ਰੇਰਣਾ ਦਾ ਸਰੋਤ ਬਣੇ। ਦੇਵ ਜੀ, ਇਸ ਤਰ੍ਹਾਂ ਹੈ, ਸਭ ਤੋਂ ਪਹਿਲਾਂ ਜਿਹੜਾ ਕਿਸੇ ਵੀ ਬੁਰਾਈ 'ਤੇ ਜਦੋਂ ਅਸੀਂ ਉਹਦੇ 'ਤੇ ਕਾਬੂ ਪਾਉਣਾ ਵਾ ਔਰ ਉਸ ਚੀਜ਼ ਨੂੰ ਰੋਕਣਾ ਔਰ ਉਹਦੇ ਚੰਗੇ ਪੱਖ ਕੱਢਣੇ ਹੈ, ਠੀਕ, ਔਰ ਉਹਦੇ ਵਾਸਤੇ ਸਾਨੂੰ ਜ਼ਰੂਰੀ ਹੈ, ਉਹਦੀ ਸਾਨੂੰ ਪਹਿਲਾਂ ਜਾਣਕਾਰੀ ਹੋਣੀ ਚਾਹੀਦੀ ਹੈ ਜੀ। ਔਰ ਜਿਹੜਾ ਸਾਡੀ ਅਗਿਆਨਤਾ ਹੈ, ਜਦੋਂ ਉਹ ਅਗਿਆਨਤਾ ਜਿਹੜਾ ਅਗਿਆਨ ਆ ਉਹ ਗਿਆਨ ਦੇ ਵਿੱਚ ਬਦਲ ਜਾਏਗਾ ਔਰ ਅਸੀਂ ਉਸ ਚੀਜ਼ 'ਤੇ ਕਾਬੂ ਵੀ ਪਾ ਲਾਂਗੇ ਔਰ ਕੋਸ਼ਿਸ਼ਾਂ ਕਰਕੇ ਉਸ ਚੀਜ਼ ਦਾ ਹੱਲ ਵੀ ਕਰ। ਤੁਸੀਂ ਕੋਈ ਉਦਾਹਰਣ ਸਾਨੂੰ ਦਿਓ ਕਿ ਤੁਸੀਂ ਨੌਜਵਾਨਾਂ ਦੇ ਵਿੱਚ ਵਿਚਰਦੇ ਹੋ? ਹਾਂਜੀ ਬਿਲਕੁਲ ਜੀ, ਕੋਈ ਐਸਾ ਕਿੱਸਾ ਕੋਈ? ਹਾਂਜੀ ਹੈ, ਅਸੀਂ ਹਰ ਆਪਣੇ ਸਕੂਲ ਦੇ ਵਿੱਚ ਹੀ ਅਸੀਂ ਹਰ ਵਾਰ ਸੈਚਰਡੇ ਨੂੰ ਇੱਕ ਪ੍ਰੋਗਰਾਮ ਜਿਹੜਾ ਉਹ ਕਰਦੇ ਹਾਂ, ਸੈਮੀਨਾਰ ਹੁੰਦਾ ਸਾਡੇ ਸੈਟਰਡੇ ਨੂੰ, ਔਰ ਉਹਦੇ ਵਿੱਚ ਨਸ਼ਾ ਹੀ ਲਿਆ ਜਾਂਦਾ ਹੈ ਵਿਸ਼ਾ ਜਿਹੜਾ ਹੈ, ਔਰ ਉਹਦੇ 'ਤੇ ਅਧਿਆਪਕ ਸਾਹਿਬਾਨ ਵੀ ਆਪਣੇ ਵਿਚਾਰ ਰੱਖਦੇ ਆ ਔਰ ਬੱਚਿਆਂ ਤੋਂ ਵੀ ਵਿਚਾਰ ਜਿਹੜੇ ਉਹ ਲੈ ਜਾਂਦੇ ਆ ਔਰ ਬੱਚਿਆਂ ਨੂੰ ਉਹਦੇ ਵਿੱਚ ਮੋਟੀਵੇਸ਼ਨ ਵੀ ਕੀਤੀ ਜਾਂਦੀ ਹੈ, ਉਹਨਾਂ ਨੂੰ ਦੱਸਿਆ ਜਾਂਦਾ ਕਿ ਬੇਟਾ ਇਸ ਤਰ੍ਹਾਂ ਇਸ ਦੇ ਮਾੜੇ ਪ੍ਰਭਾਵ ਹੈ, ਤੁਸੀਂ ਆਪਣੇ ਜੇ ਘਰ ਦੇ ਵਿੱਚ ਕੋਈ ਇਸ ਤਰ੍ਹਾਂ ਦਾ ਹੈ, ਕੋਈ ਤੁਹਾਡੇ ਫੈਮਿਲੀ ਮੈਂਬਰ ਹੈ ਜਾਂ ਤੁਹਾਡੇ ਆਂਢ ਗੁਆਂਢ ਦੇ ਵਿੱਚ ਤੁਹਾਡਾ ਕੋਈ ਸਾਕ ਸੰਬੰਧੀ ਹੈ ਜੋ ਇਸ ਦਲਦਲ ਦੇ ਵਿੱਚ ਫਸ ਚੁੱਕਿਆ, ਤੇ ਸਭ ਤੋਂ ਪਹਿਲਾਂ ਉਹਦੀ ਜਿਹੜੀ ਮੈਂਟਲ ਲੈਵਲ ਹੈ, ਜਿਹੜਾ ਉਹਦੀ ਮਾਨਸਿਕਤਾ ਦੀ ਜਿਹੜੀ
ਇੱਕ ਸੋਚ ਹੈ ਉਹਨੂੰ ਬਦਲੋ, ਉਹਦੇ ਬਾਰੇ ਮਾੜੇ ਪ੍ਰਭਾਵ ਦੱਸੋ, ਉਹਦਾ ਕਿਸ ਤਰ੍ਹਾਂ ਉਹ ਜਿਹੜਾ ਹਾਲਤ ਉਹਦੀ ਤਰਸਯੋਗ ਹੋ ਜਾਣੀ ਹੈ ਇੱਕ ਦਿਨ, ਉਹਦੇ ਬਾਰੇ ਦੱਸੋ ਔਰ ਫਿਰ ਉਹਦੇ ਹੱਲ ਵੱਲ ਉਹਨੂੰ ਲੈ ਕੇ ਜਾਓ। ਔਰ ਉਹ ਬੱਚੇ ਦੇਵ ਜੀ ਮੇਗਾ ਜੀ ਉਹ ਬੱਚੇ ਸਾਨੂੰ ਫੀਡਬੈਕ ਵੀ ਦਿੰਦੇ ਆ ਇਸ ਤਰ੍ਹਾਂ, ਅੱਛਾ ਸੀਨੀਅਰ ਬੱਚੇ, ਔਰ ਸਾਨੂੰ ਦੱਸਦੇ ਵੀ ਆਣ ਕੇ ਵੀ ਸਰ ਇਸ ਤਰ੍ਹਾਂ ਅਸੀਂ ਕਰ ਰਹੇ ਹਾਂ ਔਰ ਇਸ ਤਰ੍ਹਾਂ ਦਾ ਅਸੀਂ ਇਸ ਇਨਸਾਨ ਨੂੰ ਅਸੀਂ ਮੋਟੀਵੇਟ ਕੀਤਾ ਔਰ ਇਨਸਾਨ ਉਹ ਸਾਡੇ ਮਗਰ ਵੀ ਲੱਗਿਆ ਔਰ ਉਹ ਬੱਚਿਆਂ ਨੂੰ ਵੀ ਐਪਰੀਸ਼ੀਏਟ ਕਰਦੇ ਆ ਅੱਗੋਂ ਵੀ ਤੁਸੀਂ ਬੱਚੇ ਹੋ ਕੇ ਸਾਨੂੰ ਸਮਝਾ ਰਹੇ ਹੋ ਔਰ ਅਸੀਂ ਆਪਦੇ ਆਪ ਨੂੰ ਇਸ ਚੀਜ਼ 'ਚ ਫਖਰ ਮਹਿਸੂਸ ਕਰਦੇ ਹਾਂ ਆਪਣੇ ਸਕੂਲ ਦੇ ਵੱਲੋਂ ਵੀ ਸਾਡੇ ਨਾਲ ਕੁਛ ਬਦਲ ਰਿਹਾ ਹੈ। ਠੀਕ ਹੈ ਜੀ, ਨਮਸਕਾਰ ਜੀ ਸਾਰਿਆਂ ਨੂੰ। ਨਸ਼ਿਆਂ ਦੀ ਸ਼ੁਰੂਆਤ ਜਿਹੜੀ ਹੈਗੀ ਹੈ ਸ਼ੌਕ ਨਾਲ ਸ਼ੁਰੂ ਹੁੰਦੀ ਹੈ ਬੱਚਿਆਂ ਦੇ ਵਿੱਚ, ਪਰ ਬਾਅਦ ਦੇ ਵਿੱਚ ਇਹ ਜਿਹੜੀ ਹੈਗੀ ਮਜਬੂਰੀ ਬਣ ਜਾਂਦੀ ਹੈ। ਤੇ ਮੈਂ ਸੁਖਦੇਵ ਸਿੰਘ ਜੀ ਤੋਂ ਪੁੱਛਣਾ ਚਾਹੁੰਦਾ ਕਿ ਸਾਡੇ ਸਕੂਲ ਟੀਚਰ ਬੱਚਿਆਂ ਨੂੰ ਨਸ਼ਿਆਂ ਤੋਂ ਦੂਰ ਰੱਖਣ ਦੇ ਵਿੱਚ ਕਿੰਨਾ ਕੁ ਰੋਲ ਨਿਭਾ ਸਕਦੇ ਆ, ਇਸ ਬਾਰੇ ਦੱਸਿਆ ਜਾਵੇ। ਧੰਨਵਾਦ ਜੀ। ਜੀ ਜਤਿੰਦਰ ਜੀ, ਬੜਾ ਵਧੀਆ ਸਵਾਲ ਸੀ ਦੇਵ ਜੀ ਉਹਨਾਂ ਦਾ। ਉਹ ਇੱਕ ਦੋ ਤਰੀਕਿਆਂ ਨਾਲ ਨਸ਼ਾ ਜਿਹੜਾ ਉਹ ਸਾਡੇ ਕੋਲ ਸਾਨੂੰ ਆਪਣੀ ਗ੍ਰਸਤ ਦੇ ਵਿੱਚ ਲੈ ਲੈਂਦਾ, ਇੱਕ ਤਾਂ ਮਜਬੂਰੀ, ਇੱਕ ਸਾਡਾ ਸ਼ੌਂਕ, ਜਿਵੇਂ ਉਹਨਾਂ ਨੇ ਗੱਲ ਕੀਤੀ। ਮਜਬੂਰੀ ਦੇ ਵਿੱਚ ਇਨਸਾਨ ਇੱਕ ਹੈਲਪਲੈਸ ਹੋ ਜਾਂਦਾ, ਜਦੋਂ ਉਹਦੀਆਂ ਸਾਰੀਆਂ ਆਸਾਂ ਮਿੰਦਾਂ ਜਿਹੜੀਆਂ ਉਹਨੇ ਵੇਖੀਆਂ ਹੁੰਦੀਆਂ ਕਦੀ ਉਹਨਾਂ ਨੂੰ ਨਹੀਂ ਪ੍ਰਾਪਤ ਕਰ ਸਕਦਾ ਔਰ ਉਹ ਉਸ ਡਿਪਰੈਸ਼ਨ ਤੋਂ ਨਿਕਲ ਕੇ, ਜਿਵੇਂ ਪਹਿਲਾਂ ਆਪਾਂ ਗੱਲ ਕੀਤੀ ਵੀ ਉਹ ਨਸ਼ੇ ਦਾ ਸਹਾਰਾ ਲੈਂਦਾ। ਇਹ ਜਿਹੜਾ ਉਹਨਾਂ ਨੇ ਗੱਲ ਕੀਤੀ ਹੈ ਕਿ ਇੱਕ ਸ਼ੌਂਕੀਆ ਤੌਰ 'ਤੇ, ਉਹ ਹੈ ਸ਼ੌਂਕੀਆ ਤੌਰ 'ਤੇ ਜਦੋਂ ਅਸੀਂ ਵੇਖੋ ਵੇਖੀ, ਮਤਲਬ ਬਾਹਰ ਕੋਈ ਸੰਗਤ ਹੈ ਸਾਡੀ, ਅਸੀਂ ਉਹਦੇ ਵਿੱਚ ਕੋਈ ਚਾਰ ਬੰਦੇ ਬੈਠ ਕੇ ਇਨਸਾਨ ਉਹ ਪਾਰਟੀ ਕਰਦੇ ਆ ਜਾਂ ਇਸ ਤਰ੍ਹਾਂ ਕੁਛ, ਜਾਂ ਕੋਈ ਕਿਸੇ ਵਿਆਹ ਸ਼ਾਦੀ 'ਤੇ ਕੋਈ ਖੁਸ਼ੀ ਵਾਲੇ ਮੌਕੇ 'ਤੇ ਜਦੋਂ ਅਸੀਂ ਵੇਖੋ ਵੇਖੀ ਇਸ ਤਰ੍ਹਾਂ ਵੀ ਉਹ ਵੀ ਹੈ, ਚਲੋ ਆਪਾਂ ਵੀ ਇਸ ਤਰ੍ਹਾਂ ਦਾ, ਚਲੋ ਹੌਲੀ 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 ਹੌਲੀ, ਉਦੋਂ ਉਹ ਸ਼ੌਂਕ ਹੁੰਦਾ ਉਹਨਾਂ ਦਾ ਔਰ ਉਹਨੂੰ ਇਸ ਚੀਜ਼ ਦਾ ਬਿਲਕੁਲ ਵੀ ਪਤਾ ਨਹੀਂ ਹੁੰਦਾ ਵੀ ਮੇਰੇ ਘਰ ਪਰਿਵਾਰ ਵੀ ਹੈ ਔਰ ਮੇਰੇ ਭੈਣ ਭਰਾ ਵੀ ਹੈ ਔਰ ਮੈਂ ਉਸ ਗੋਲ ਨੂੰ ਔਰ ਉਸ ਨਿਸ਼ਾਨੇ ਨੂੰ ਪ੍ਰਾਪਤ ਵੀ ਕਰਨਾ ਹੈ ਜਿਹੜਾ ਮੇਰੀ ਮੈਂ ਕਦੇ ਵੇਖਿਆ ਔਰ ਮੇਰੇ ਪਰਿਵਾਰ ਨੇ ਵੀ ਵੇਖਿਆ, ਜਿਹਦੇ ਕਰਕੇ ਉਹ ਮੈਨੂੰ ਮਿਹਨਤ ਕਰਵਾ ਰਹੇ ਔਰ ਹੌਲੀ ਹੌਲੀ ਉਹ ਇੱਕ ਵਾਰ ਜਿਹੜਾ ਲੱਗਿਆ ਹੋਇਆ ਰਸ ਹੈ ਜਿਹੜਾ ਸ਼ੌਂਕੀਆ ਜਿਹੜਾ ਨਸ਼ਾ ਉਹ ਹੌਲੀ ਹੌਲੀ ਫਿਰ ਇੱਕ ਦਿਨ ਤੋਂ ਦੂਸਰੇ ਦਿਨ ਦੂਜੇ ਦਿਨ ਫਿਰ ਉਹੀ ਜਿਹੜੀ ਸੰਗਤ ਹੁੰਦੀ ਹੈ ਸਾਡੀ ਉਹ ਸਾਡੇ ਤੋਂ ਜਦੋਂ ਅਸੀਂ ਪੂਰੇ ਗ੍ਰਸਤ ਹੋ ਜਾਂਦੇ ਹਾਂ ਔਰ ਉਹੀ ਕਿਨਾਰਾ ਕਰਨ ਲੱਗ ਜਾਂਦੇ ਆ ਸਾਡੇ ਤੋਂ ਔਰ ਉਹ ਸ਼ੌਂਕ ਦਾ ਨਸ਼ਾ ਇੱਕ ਦਿਨ ਸਾਡਾ ਜਿਹੜਾ ਉਹ ਤਰਸਯੋਗ ਹਾਲਤ ਜਿਹੜਾ ਉਹ ਸਾਡਾ ਬਰਾਈ ਹੈ ਜਿਹੜੀ ਉਹ ਬਣ ਜਾਂਦਾ, ਇੱਕ ਦਿਨ ਦਾ ਜਿਹੜਾ ਇੰਜੋਇਮੈਂਟ ਹੁੰਦਾ ਔਰ ਪੂਰੀ ਸੰਗਤ ਦੀ ਰੰਗਤ ਜਿਹੜੀ ਚੜ ਜਾਂਦੀ। ਹਾਂਜੀ, ਸੰਗਤ ਦੀ ਰੰਗਤ ਚੜ ਕੇ ਪੂਰੀ ਜ਼ਿੰਦਗੀ ਜਿਹੜੀ ਉਹ ਸਾਡੀ ਖਤਮ ਹੋ ਜਾਂਦੀ ਹੈ। ਜੀ, ਤੇ ਗੱਲ ਇੱਥੇ ਕਰੀਏ ਕਿ ਜਿਹੜੀ ਨੌਜਵਾਨ ਪੀੜ੍ਹੀ ਹੈ ਉਹਨਾਂ ਨੂੰ ਸੈਲਫ ਇੰਪਲੋਇਮੈਂਟ ਨਾਲ ਜੋੜ ਕੇ, ਆਪਣੇ ਆਪ ਉਹਨਾਂ ਨਾਲ, ਆਪਣੇ ਆਪ ਨਾਲ ਉਹਨਾਂ ਨੂੰ ਜੋੜ ਕੇ ਅਸੀਂ ਕੀ ਨਸ਼ਿਆਂ ਤੋਂ ਦੂਰ ਕਰ ਸਕਦੇ ਹਾਂ? ਉਹਨਾਂ ਦੇ ਮਨ ਦੇ ਵਿੱਚ ਇੱਛਾ ਪੈਦਾ ਕਰਕੇ ਕਿ ਉਹ ਆਪਣਾ ਕੰਮ ਵੀ ਕਰ ਸਕਦੇ ਨੇ, ਆਪਣੇ ਲਈ ਕੁਝ ਕਰ ਸਕਦੇ ਨੇ। ਬਿਲਕੁਲ ਜੀ ਮੇਗਾ ਜੀ, ਇਸ ਤਰ੍ਹਾਂ ਹੋ ਸਕਦਾ ਜਦੋਂ ਇਨਸਾਨ ਨੂੰ ਸਭ ਕੁਛ ਮਿਲਦਾ ਹੈ ਜੋ ਚਾਹੁੰਦਾ ਹੈ ਤੇ ਜਿਹੜਾ ਉਹਨੇ ਕਦੇ ਚਾਹਿਆ ਸੀ, ਤਾਂ ਫਿਰ ਉਹ ਗਲਤ ਪਾਸੇ ਨਹੀਂ ਜਾਏਗਾ ਔਰ ਕਿਸੇ ਸਿਆਣੇ ਬੰਦੇ ਦੇ ਮਗਰ ਵੀ ਲੱਗੇਗਾ। ਜੇ ਅਸੀਂ ਕਿਸੇ ਨੂੰ ਉਹਦੇ ਕੋਲ ਉਹ ਚੀਜ਼ ਪ੍ਰਾਪਤ ਉਹਨੂੰ ਨਹੀਂ ਹੋਈ, ਸੈਲਫ ਰੁਜ਼ਗਾਰ ਹੈ ਜਾਂ ਜਿਹੜੀ ਉਹਦੀ ਇੱਛਾ ਪੂਰੀ ਨਹੀਂ ਹੋਈ, ਫਿਰ ਅਸੀਂ ਉਸ ਨੂੰ ਸਾਨੂੰ ਮੋਟੀਵੇਟ ਕਰਨਾ ਵੀ ਥੋੜ੍ਹਾ ਔਖਾ ਹੋ ਜਾਂਦਾ ਵੀ। ਪਰ ਜੇਕਰ ਉਹਨੂੰ ਸਭ ਕੁਛ ਮਿਲ ਰਿਹਾ ਤੇ ਅਸੀਂ ਉਹਨੂੰ ਕਹਿ ਰਹੇ ਹਾਂ ਵੇਖੋ ਵੀ ਤੇਰੀ ਕਿੰਨੀ ਸੋਹਣੀ ਜ਼ਿੰਦਗੀ ਹੈ, ਤੈਨੂੰ ਸਭ ਕੁਛ ਮਿਲਿਆ ਹੋਇਆ ਹੈ ਔਰ ਇਸ ਤਰ੍ਹਾਂ ਦੇ ਰੁਜ਼ਗਾਰ ਦੇ ਜਿਹੜੇ ਮੌਕੇ ਮੁਹੱਈਆ ਕਰਵਾ ਕੇ ਔਰ ਉਸਦਾ ਜਿਹੜਾ ਡਿਪਰੈਸ਼ਨ ਹੈ ਉਹ ਦੂਰ ਕੀਤਾ ਜਾਏਗਾ ਔਰ ਜਦੋਂ ਉਸ ਚੀਜ਼ ਨੂੰ ਕੋਈ ਉਹਨੂੰ ਡਿਪਰੈਸ਼ਨ ਜਾਂ ਤਣਾਅ ਨਹੀਂ ਹੋਊਗਾ, ਉਸ ਗੱਲ ਉਹਨੂੰ ਟੈਨਸ਼ਨ ਹੀ ਨਹੀਂ ਹੋਏਗੀ, ਸਭ ਕੁਝ ਉਹਨੂੰ ਮਿਲ ਰਿਹਾ ਹੈ, ਤਾਂ ਆਈ ਐਕਸੈਪਟ, ਮੈਂ ਇੱਛਾ ਕਰਦਾ ਇਸ ਚੀਜ਼ ਦੀ ਕਿ ਨਹੀਂ ਉਹ ਨਸ਼ੇ ਵੱਲ ਨਹੀਂ ਜਾਏਗਾ ਔਰ ਉਹਨੂੰ ਮੋਟੀਵੇਟ ਕਰਨਾ ਵੀ ਆਸਾਨ ਹੈ। ਇੱਕ ਦਰਸ਼ਕ ਹੋਰ ਇਸ ਬਾਰੇ ਤੁਹਾਡੇ ਤੋਂ ਸਵਾਲ ਪੁੱਛਣਾ ਚਾਹੁੰਦੇ ਨੇ। ਹੈਲੋ ਗੁਰਮੀਤ ਸਿੰਘ ਜੀ, ਸਵਾਗਤ ਕਰਦੇ ਹਾਂ ਸਟੂਡੀਓ ਦੇ ਵਿੱਚ, ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ। ਮੈਂ ਬੇਨਤੀ ਕਰਾਂ ਵੀ ਦੂਰਦਰਸ਼ਨ ਦਾ ਬਹੁਤ ਵੱਡਾ ਉਪਰਾਲਾ ਆ, ਜਿਹੜੀ ਅੱਜ ਦੀ ਚਰਚਾ ਹੋਈ ਹੈ ਨਾ, ਇਹਦਾ ਨੌਜਵਾਨ ਜਿਹੜੀ ਪੀੜ੍ਹੀ ਉਹਨੂੰ ਬਲ ਮਿਲੇਗਾ ਜੀ, ਪਰ ਜਿਹੜੀ ਬੇਰੁਜ਼ਗਾਰੀ ਨਾ, ਅਸੀਂ ਬੱਚੇ ਜਿਹੜੇ ਆ ਐਮ ਸੀ ਏ, ਬੀ ਐੱਸ ਸੀ, ਐਮ ਐੱਸ ਸੀ ਬੜੇ ਪੜ੍ਹਾਏ ਆ, ਜਿਹੜੀ ਬੇਰੁਜ਼ਗਾਰੀ ਆ ਉਹ ਸਾਡਾ ਸਤਿਆਨਾਸ਼ ਕਰਦਾ ਨੌਜਵਾਨ ਦਾ। ਇੱਕ ਅਧਿਆਪਕ ਬੜੇ ਸੰਜੀਦਾ ਹੈਗੇ ਆ, ਮੈਂ ਪੁੱਛਦਾ ਮਹਿਰ ਸਾਹਿਬ, ਬੀਬੀ ਮੇਗਾ, ਜਦ ਤਾਈ ਅਧਿਆਪਕ ਸੰਜੀਦਾ ਨਹੀਂ ਹੋਏਗਾ, ਮਾਪੇ ਸੰਜੀਦਾ ਨਹੀਂ ਹੋਣਗੇ, ਪੰਜਾਬ ਦੀ ਪੁਲਿਸ ਸੰਜੀਦਾ ਨਹੀਂ ਹੋਏਗੀ,
ਪੰਜਾਬ ਦੀ ਸਰਕਾਰ ਸੰਜੀਦਾ ਨਹੀਂ ਹੋਏਗੀ, ਨਸ਼ੇ ਕਿੱਦਾਂ ਹਟ ਜਾਣਗੇ? ਜੀ ਬਿਲਕੁਲ, ਜਿਹੜੇ ਪੰਜਾਬ ਦੀ ਪੁਲਿਸ ਆ ਇੱਕ ਚੂਹੇ ਨੂੰ ਇੱਕ ਮਿਰਚ ਪੈਦਾ ਕਰ ਸਕਦੀ ਆ, ਪਰ ਪੁਲਿਸ ਦੇ ਉੱਤੇ ਜਿਹੜੀ ਇਹ ਸਿਆਸੀ ਤਲਵਾਰ ਲਟਕ ਗਈ ਉਹ ਪੇਸ਼ ਨਹੀਂ ਜਾਣ ਦਿੰਦੀ। ਜੀ ਮੇਗਾ ਜੀ, ਮੈਂ ਤਾਂ 50 ਸਾਲ ਤੋਂ ਜਰਨਲਿਸਟ ਆ, ਸਮਾਜ 'ਚ ਵੱਸਦਾ, ਮੈਂ ਇਹਨੂੰ ਹੰਡਾਉਣਾ ਮੁੱਕਦੀ ਗੱਲ ਆ। ਇਨਸਾਨ ਦਾ ਸੰਜੀਦਾ ਹੋਣਾ ਬਹੁਤ ਜ਼ਰੂਰੀ ਆ, ਮਾਪਿਆਂ ਦਾ, ਅਧਿਆਪਕ ਦਾ, ਹਰ ਬੰਦੇ ਦਾ, ਤਾਂ ਨਸ਼ੇ ਹਟ ਸਕਦੇ, ਬਜੇ ਨਸ਼ੇ ਹਟ ਨਹੀਂ ਸਕਦੇ, ਸੰਜੀਦਾ ਹੋਣਾ ਬਹੁਤ ਜ਼ਰੂਰੀ ਆ। ਜੀ ਇਹਨਾਂ ਦੀ ਫੋਨ ਕਾਲ ਦੀਆਂ ਗੱਲਾਂ ਦੇ ਵਿੱਚ ਉਹ ਦਰਦ ਜਿਹੜਾ ਹੈ ਉਹ ਸਾਫ਼ ਸਾਫ਼ ਦਿਸ ਰਿਹਾ ਸੀਗਾ। ਔਰ ਕਹਿੰਦੇ ਨੇ ਕਿ ਜਿਹੜਾ ਇੱਕ ਨੌਜਵਾਨ ਹੈ ਉਸਦੀ ਬਾਹਾਂ ਦੇ ਵਿੱਚ ਉਹ ਬਲ ਹੈ ਕਿ ਉਹ ਸਮੇਂ ਦੀ ਜਿਹੜੀ ਤਸਵੀਰ ਹੈ ਉਸਨੂੰ ਬਦਲ ਸਕਦਾ ਹੈ, ਕ੍ਰਾਂਤੀ ਲਿਆ ਸਕਦਾ ਹੈ, ਉਹ ਦੇਸ਼ ਦਾ ਭਵਿੱਖ ਹੈ। ਤੁਸੀਂ ਨੌਜਵਾਨ ਅਧਿਆਪਕ ਹੋ, ਜੇ ਗੱਲ ਕਰੀਏ, ਤੁਸੀਂ ਇੱਕ ਬੜੀ ਸੋਹਣੀ ਗੱਲ ਕੀਤੀ ਕਿ ਅੱਜ ਜਿਹੜੇ ਨੌਜਵਾਨ ਹੈ ਉਹ ਸ਼ੌਕੀਆ ਤੌਰ 'ਤੇ ਜਿਹੜਾ ਇੱਕ ਅੱਜ ਅਸੀਂ ਇਹ ਵੀ ਚੀਜ਼ ਦੇਖਦੇ ਹਾਂ ਅੱਜ ਦੇ ਸਮੇਂ ਦੀ, ਖਾਸ ਤੌਰ 'ਤੇ ਮੇਗਾ ਜੀ, ਕਿ ਸਟੇਟਸ ਸਿੰਬਲ ਅਸੀਂ ਸਮਝ ਬੈਠਦੇ ਹਾਂ ਬਿਲਕੁਲ, ਕਿ ਅਸੀਂ ਕਿਸੇ ਨੂੰ ਦੇਖਦੇ ਹਾਂ ਅਤੇ ਅਸੀਂ ਸਟੇਟਸ ਸਿੰਬਲ ਵਜੋਂ ਨਸ਼ਾ ਕਰਨ ਲੱਗ ਜਾਂਦੇ ਹਾਂ, ਜੋ ਕਿ ਬਹੁਤ ਹੀ ਮਾੜੀ ਗੱਲ ਹੈ। ਇੱਕ ਤਾਂ ਸਾਨੂੰ ਇਹ ਦੱਸੋ ਕਿ ਜਿਹੜਾ ਤੁਸੀਂ ਦੱਸਿਆ ਕਿ ਸੈਲਫ ਇੰਪਲੋਇਮੈਂਟ ਦੀ ਗੱਲ ਹੋਈ, ਹੁਣ ਅਸੀਂ ਗੱਲ ਕਰਦੇ ਹਾਂ ਕਿ ਜਿਵੇਂ ਸਾਡੇ ਦੇਸ਼ ਦੇ ਮਾਣਯੋਗ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਨੇ ਹੁਨਰ ਵਿਕਾਸ ਦੀ ਗੱਲ ਕੀਤੀ ਕਿ ਜੇ ਇੱਕ ਨੌਜਵਾਨ ਦੇ ਵਿੱਚ ਉਹ ਕੈਪੇਬਲ ਹੈ, ਉਹਦੇ ਵਿੱਚ ਕੋਈ ਟੈਲੈਂਟ ਹੈ, ਕੋਈ ਹੁਨਰ ਹੈ, ਉਹ ਕੁਛ ਕਰਨਾ ਚਾਹੁੰਦਾ, ਕੁਛ ਬਣਨਾ ਚਾਹੁੰਦਾ, ਉਹ ਕਿਵੇਂ ਆਪਣੇ ਹੁਨਰ ਨੂੰ ਪਹਿਚਾਣੇ ਔਰ ਫਿਰ ਪਹਿਚਾਣ ਕੇ ਉਸ ਮੁਕੰਮਲ ਤੌਰ 'ਤੇ ਆਪਣੇ ਉਸ ਸੁਪਨੇ ਨੂੰ ਪੂਰਾ ਕਰੇ, ਸਾਕਾਰ ਕਰੇ। ਦੇਵ ਜੀ, ਜਿਹੜਾ ਇਹ ਪੱਖ ਹੈ ਇਹਦੇ ਵਿੱਚ ਇੱਕ ਬੱਚਾ ਹੈ ਉਹ ਬਿਲਕੁਲ ਕੋਰਾ ਹੈ ਜੀ, ਔਰ ਉਹਨਾਂ ਨੇ ਜਿਵੇਂ ਗੱਲ ਕੀਤੀ ਵੀ ਇੱਕ ਜਿਹੜਾ ਅਧਿਆਪਕ ਹੈ ਉਸਨੇ ਉਸ ਚੀਜ਼ ਦਾ ਨੈਗੇਟਿਵ ਪੱਖ ਵੀ ਅਤੇ ਪੋਜੀਟਿਵ ਪੱਖ ਵੀ ਵੇਖਣਾ ਹੁੰਦਾ ਹੈ। ਔਰ ਅਧਿਆਪਕ ਨੂੰ ਐਜ਼ ਆ ਗੁਰੂ ਹੋਣ ਦੇ ਨਾਤੇ, ਐਜ਼ ਆ ਗੁਰੂ ਹੋਣ ਦੇ ਬਾਵਜੂਦ ਉਹ ਉਹ ਚੀਜ਼ ਹੈ ਜਿਹੜੀ ਉਹ ਦਿਸਦੀ ਹੈ ਜੀ, ਵੀ ਬੱਚੇ ਦੇ ਵਿੱਚ ਕਿਸ ਤਰ੍ਹਾਂ ਦੀ ਕੈਪੇਬਿਲਿਟੀ ਹੈ, ਕਿਸ ਤਰ੍ਹਾਂ ਦਾ ਬੱਚਾ ਕਿਸ ਵੱਲ ਵੱਧ ਸਕਦਾ ਔਰ ਕਿਸ ਵੱਲ ਜਿਹੜਾ ਉਹ ਨਹੀਂ ਵੱਧ ਸਕਦਾ। ਔਰ ਅਧਿਆਪਕ ਦਾ ਬਹੁਤ ਵੱਡਾ ਯੋਗਦਾਨ ਹੈ, ਮੈਂ ਐਜ਼ ਆ ਟੀਚਰ ਇਹ ਗੱਲ ਕਹਿੰਦਾ ਕਿ ਸਾਨੂੰ ਜੇਕਰ ਅਸੀਂ ਸੰਜੀਦਾ ਹੋਵਾਂਗੇ ਤੇ ਪੇਰੈਂਟਸ ਨਾਲੋਂ ਤੇ ਸਮਾਜ ਨਾਲੋਂ ਵੱਧ ਟਾਈਮ ਜਿਹੜਾ ਬੱਚਾ ਸਕੂਲ ਦੇ ਵਿੱਚ ਜਿਹੜਾ ਬਤਾਉਂਦਾ ਹਾਂਜੀ ਉੱਥੇ ਰਹਿੰਦਾ। ਔਰ ਸਾਡੀ ਇਹ ਜ਼ਿੰਮੇਵਾਰੀ ਬਣਦੀ ਹੈ, ਇੱਕ ਟੀਚਰ ਦੀ, ਇੱਕ ਅਧਿਆਪਕ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਉਸ ਬੱਚੇ ਦੇ ਵਿੱਚੋਂ ਜਿਹੜਾ ਮਾੜਾ ਪੱਖ ਹੈ ਉਹਨੂੰ ਨਕਾਰਾਤਮਕ ਜਿਹੜੀ ਬਿਰਤੀ ਦੇ ਨਾਲ ਉਹਨੂੰ ਹਟਾਇਆ ਜਾਵੇ ਔਰ ਜਿਹੜਾ ਉਹਦਾ ਚੰਗਾ ਪੱਖ ਹੈ, ਜਿਹੜਾ ਉਹਦਾ ਵਧੀਆ ਅੱਗੇ ਜਾਣ ਵਾਲਾ ਉਹਦਾ ਜਿਹੜਾ ਪੱਖ ਹੈ ਉਸ ਨੂੰ ਵੱਧ ਤੋਂ ਵੱਧ ਐਪਰੀਸ਼ੀਏਟ ਉਸ ਚੀਜ਼ ਨੂੰ ਕੀਤਾ ਜਾਵੇ। ਕਲਾਸ ਦੇ ਵਿੱਚ ਦੇਵ ਜੀ, ਮੇਗਾ ਜੀ, ਇਹ ਗੱਲ ਬੜੀ ਬੱਚਿਆਂ ਦੇ ਵਿੱਚ ਹੁੰਦੀ ਹੈ ਵੀ ਜੇ ਅਸੀਂ ਕਿਸੇ ਬੱਚੇ ਨੂੰ ਐਪਰੀਸ਼ੀਏਟ ਕਰਦੇ ਹਾਂ, ਬੱਚੇ ਨੂੰ ਅੱਛੀ ਰੇਨਫੋਰਮੈਂਸ ਮਿਲਦੀ ਹੈ, ਫੀਡਬੈਕ, ਔਰ ਬੱਚਾ ਅਗਲੇ ਦਿਨ ਵੀ ਉਸ ਤਰ੍ਹਾਂ ਦਾ ਕਰਨ ਦੀ ਕੋਸ਼ਿਸ਼ ਕਰਦਾ, ਉਹ ਬੱਚਾ ਮਗਰ ਲੱਗ ਰਿਹਾ ਟੀਚਰ ਦੇ, ਅਧਿਆਪਕ ਦੇ, ਗੁਰੂ ਦੇ ਮਗਰ ਉਹ ਲੱਗ ਰਿਹਾ ਹੈ। ਔਰ ਇੱਕ ਟੀਚਰ ਦਾ ਫਰਜ਼ ਬਣਦਾ ਇਹ ਚੀਜ਼ ਦਾ ਵੀ ਜੇ ਬੱਚਾ ਚੰਗਾ ਕੁਛ ਕਰ ਰਿਹਾ ਹੈ ਉਸ ਨੂੰ ਨਕਾਰੋ ਨਾ, ਉਸ ਨੂੰ ਐਪਰੀਸ਼ੀਏਟ ਕਰੋ। ਛੋਟਾ ਮੋਟਾ ਇਨਾਮ ਹੋ ਸਕਦਾ, ਛੋਟੇ ਛੋਟੇ ਇਨਾਮ ਰੱਖ ਲਓ। ਔਰ ਹਫ਼ਤਾਵਾਰੀ ਜਿਵੇਂ ਹੈਗਾ, ਲਾਸਟ ਵੀਕ ਦੇ ਵਿੱਚ ਇੱਕ ਸੈਮੀਨਾਰ ਹੋ ਜੇ ਔਰ ਬੱਚਾ ਜੋ ਵਧੀਆ ਕਾਰਗੁਜ਼ਾਰੀ ਕਰੇ ਆਪਣੇ ਇਸ ਇਹੋ ਜਿਹੇ ਪੱਖ ਦੇ ਵਿੱਚ, ਔਰ ਉਹਨੂੰ ਇਨਾਮ ਦੇ ਕੇ ਹੋਰ ਪ੍ਰਭਾਵਿਤ ਕੀਤਾ ਜਾ ਸਕਦਾ ਹੈ, ਕਿਉਂਕਿ ਬੱਚੇ ਦੇ ਮਨ 'ਚ ਇੱਕ ਇੱਛਾ ਹੋਏਗੀ ਵੀ ਮੈਂ ਇਹ ਚੀਜ਼ ਵੀ ਪ੍ਰਾਪਤ ਕਰਨੀ ਹੈ। ਔਰ ਜਦੋਂ ਅਸੀਂ ਇਹ ਪੱਖ ਛੱਡ ਦਿੰਦੇ ਹਾਂ ਉਦੋਂ ਥੋੜ੍ਹਾ ਜਿਹਾ ਬੱਚਾ ਨਿਰਾਸ਼ ਵੀ ਹੁੰਦਾ ਹੈ, ਹਾਂਜੀ, ਕਿਉਂਕਿ ਟੀਚਰ ਦੇ ਸਾਹਮਣੇ ਉਹਨੇ ਜੇ ਟੀਚਰ ਐਪਰੀਸ਼ੀਏਟ ਕਰੇਗਾ ਤਾਂ ਉਹ ਸਗੋਂ ਉਹ ਵੱਧ ਐਪਰੀਸ਼ੀਏਟ ਹੋਏਗਾ, ਔਰ ਜੇ ਅਸੀਂ ਚੁੱਪ ਕਰਾ ਦਾਂਗੇ ਤਾਂ ਬੱਚਾ ਚੁੱਪ ਕਰ ਜਾਏਗਾ ਜੀ, ਕਿਉਂਕਿ ਗੁਰੂ ਦਾ ਬਹੁਤ ਵੱਡਾ ਰੋਲ ਹੈ ਉਹ ਚੀਜ਼ ਦਾ। ਔਰ ਸਾਨੂੰ ਅਧਿਆਪਕ ਨੂੰ ਇਹ ਚੀਜ਼ ਚਾਹੀਦੀ ਹੈ, ਅਧਿਆਪਕ ਵਰਗ ਨੂੰ ਇਹ ਚੀਜ਼ ਚਾਹੀਦਾ ਵੀ ਬੱਚੇ ਨੂੰ ਪਛਾਣੋ, ਉਹਦੀਆਂ ਹਰੇਕ ਪੱਖ ਉਹਦਾ ਵੇਖੋ, ਮਾੜਾ ਪੱਖ ਉਹਦਾ ਛੱਡ ਦਿਓ ਔਰ ਜਿਹੜਾ ਚੰਗਾ ਪੱਖ ਉਹਨੂੰ ਐਪਰੀਸ਼ੀਏਟ ਕਰਕੇ ਅੱਗੇ ਲੈ ਕੇ ਜਾਓ, ਮੋਟੀਵੇਟ ਕਰੋ ਉਸ ਬੱਚੇ ਨੂੰ, ਮਤਲਬ ਮੋਟੀਵੇਟ ਕਰਕੇ ਅਸੀਂ ਬੱਚੇ ਨੂੰ ਠੀਕ ਰਾਹ ਵੱਲ ਲੈ ਕੇ ਆ ਸਕਦੇ ਹਾਂ। ਤੇ ਮਾਪਿਆਂ ਦਾ ਫਰਜ਼ ਹੈ, ਅਧਿਆਪਕ ਦਾ ਫਰਜ਼ ਹੈ ਤੇ ਸਮਾਜ ਦਾ ਵੀ ਫਰਜ਼ ਹੈ। ਜੀ ਬਿਲਕੁਲ, ਔਰ ਬਿਲਕੁਲ ਮੇਗਾ ਜੀ ਸਹੀ ਤੁਸੀਂ ਗੱਲ ਕਹੀ ਹੈ, ਔਰ ਅਸੀਂ ਵੀ ਇਹ ਗੱਲ ਨੂੰ ਜ਼ਰੂਰ ਦੁਬਾਰਾ ਕਹਿਣਾ ਚਾਹਾਂਗੇ ਕਿ ਮੇਰੇ ਨੌਜਵਾਨ ਸਾਥੀ ਹੋ, ਸਾਡੇ ਨੌਜਵਾਨ ਵੀਰ ਹੋ, ਅਸੀਂ ਨਸ਼ਿਆਂ ਤੋਂ ਦੂਰ ਹੋਣ ਦਾ ਅੱਜ ਹੀ ਇਹ ਵਾਅਦਾ ਕਰੀਏ, ਸਮਾਜ ਵਿੱਚ ਕੁਛ ਚੰਗਾ ਕਰਨ ਦਾ ਇਰਾਦਾ ਕਰੀਏ। ਔਰ ਜਾਂਦੇ ਜਾਂਦੇ ਤੁਹਾਡੇ ਤੋਂ ਇਹ ਵੀ ਇੱਕ ਮੈਸੇਜ, ਇੱਕ ਸੰਦੇਸ਼ ਜ਼ਰੂਰ ਚਾਹਾਂਗੇ ਜੀ, ਥੋੜ੍ਹੇ ਸ਼ਬਦਾਂ ਦੇ ਵਿੱਚ ਨੌਜਵਾਨ ਪੀੜ੍ਹੀ ਨੂੰ ਇੱਕ ਸੋਹਣਾ ਜਿਹਾ ਸੰਦੇਸ਼ ਜ਼ਰੂਰ ਦੇ ਕੇ ਜਾਓ ਜੀ। ਦੇਵ ਜੀ, ਮੇਗਾ ਜੀ, ਇਹੀ ਇੱਕ ਸੰਦੇਸ਼ ਹੈ ਮੇਰਾ ਨੌਜਵਾਨ ਪੀੜ੍ਹੀ ਨੂੰ ਔਰ ਮੇਰਾ ਉਹਨਾਂ ਬੱਚਿਆਂ ਨੂੰ ਜਿਹੜੇ ਇਸ ਦਲਦਲ ਦੇ ਵਿੱਚ ਫਸੇ ਵੀ ਹੈ ਔਰ ਅਜੇ ਨਹੀਂ ਵੀ ਫਸੇ ਔਰ ਉਸ ਚੀਜ਼ ਬਾਰੇ ਅਜੇ ਸੋਚ ਰਹੇ ਹੈ ਕਿ ਸਭ ਤੋਂ ਪਹਿਲਾਂ ਸਾਡੀ ਇੰਡੀਵਿਜੁਅਲ ਜਿਹੜੀ ਸੋਚ ਹੈ, ਜਿਹੜੀ ਸਾਡਾ ਆਪਾ ਹੈ, ਉਸ ਚੀਜ਼ ਨੂੰ ਪਛਾਣੋ, ਔਰ ਜਿਹੜਾ ਸਾਡਾ ਟੀਚਰ ਹੈ ਔਰ ਜਿਹੜੀ ਸਾਡੀ ਪੇਰੈਂਟਸ ਦੀ ਜ਼ਿੰਮੇਵਾਰੀ ਹੈ, ਉਸ ਚੀਜ਼ ਨੂੰ ਪਛਾਣੋ। ਸਭ ਤੋਂ ਪਹਿਲਾਂ ਜਿਹੜਾ ਆਪਦਾ
ਆਪਣੇ ਆਪ ਨੂੰ ਸੁਧਾਰੋ, ਆਪਣੇ ਨਿੱਜੀ ਪੱਧਰ ਤੇ ਤੁਸੀਂ ਇਹ ਸੋਚ ਕਾਇਮ ਕਰੋ, ਆਪਣੇ ਅੰਦਰ ਜਿਹੜੀ ਅਗਿਆਨਤਾ ਉਹਨੂੰ ਦੂਰ ਕਰੋ। ਸਮਾਜ ਦੇ ਵਿੱਚ ਬਹੁਤ ਕੁਛ ਹੋ ਰਿਹਾ, ਤੁਸੀਂ ਉਸ ਮਗਰ ਨਾ ਲੱਗੋ, ਚੰਗੇ ਚੰਗਾ ਲੈ ਲਓ ਔਰ ਮਾੜਾ ਲੈ ਲਓ। ਉਮੀਦ ਕਰਦੇ ਹਾਂ ਕਿ ਪਿਆਰੇ ਦਰਸ਼ਕ ਇਸ ਗੱਲ ਤੇ ਜ਼ਰੂਰ ਅਮਲ ਕਰਨਗੇ, ਆਪਣੀ ਜ਼ਿੰਮੇਵਾਰੀ ਨੂੰ ਸਮਝਣਗੇ। ਸੋ ਇਸ ਦੇ ਨਾਲ ਹੀ ਅੱਜ ਦੀ ਇਸ ਚਰਚਾ ਨੂੰ ਇੱਥੇ ਸਮਾਪਤ ਕਰਦੇ ਹਾਂ। ਤੁਸੀਂ ਪ੍ਰੋਗਰਾਮ ਦੇ ਵਿੱਚ ਆਏ, ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਔਰ ਤੁਹਾਡਾ ਵੀ ਦਰਸ਼ਕੋ ਬਹੁਤ ਬਹੁਤ।